मैं नीलू हर्ष रूपनगर तो आज मैं तुहानू वरिंदर सिंह कलसी जी की कहानी मिट्टी का ट्रैक्टर सुनाऊंगी। कादा ट्रैक्टर? मिट्टी का ट्रैक्टर। कभी मिट्टी नाल खेले हो? असी तो भाई बहुत खेलते होंगे सी, मिट्टो मिट्टी हो ही रहिंदे सीगे। जे तो तुसी खेले हो फिर तो बहुत वधिया, नहीं खेले तो किसी दिन जरूर खेल के देखियो, क्योंकि यही एहसास वड्डे होके बड़ा अच्छा महसूस कराते हैं। हूँ जे मैं मिट्टी नाल ना खेली होंगी तो फिर हूँ मैं कहानी भी नहीं समझ आनी सी, कहानी का मज़ा भी नहीं आना सी। ठीक है मामा कुछ नहीं कहते, किसी दिन खेल के देखियो। ठीक है चलो सुनो फिर कहानी। अज ऐतवार की छुट्टी का दिन सी, गुरबाज सवेरे साजरे ही उठ के मिट्टी नाल खेडन लग पिया सी। स्कूल जाण दा तां जिस नूं कोई फिकर ही नहीं सी, ऐतवार सी ना। उसने कुछ चिकनी मिट्टी एक इट दे रोड़े नाल कुट कुट के बरीक कर ली सी, अते उस विच एक गलासी पानी पा के चंगी तरह गुन लिया सी। उसके कोमल कोमल हत्थां दी छोह पा के मिट्टी दा थोबा बहुत मुलायम हो चुकिया सी। हुण ओह इस नूं फर्श ते मार मार के कुछ सख्त बना रहा सी ता जो इस तो कोई खिडौना बनाया जा सके। समझ गए क्यों वो मिट्टी नूं गुन रहा सी? खिडौना बनाने की सोच रहा सी। उसके मन च पता नहीं की चल रहा सी, की बनाना सी। उसके बाबा जी उस कोलों लंघन लगे तो उसनूं खेड़दिया तक के रुक गए अते पुछन लगे, ओ बा जी क्या करदा है तू, क्या बना रहे पुत? मैं तो बापू जी अज ट्रैक्टर बनाऊंगा, जिहो जिहा अपने खेतां च हुंदा नीले रंग दा, बाज बोलिया। अच्छा अच्छा, बाबा जी खुश होए। गुरबाज अपने बाबा जी नूं अपने पापा दी रीस च बापू जी कहा करदा सी। बाबा जी ने अपने पोते नूं खुश करन लई खड़िया खड़िया ही कविता दी इक तुक जोड़ती। मिट्टी दा ट्रैक्टर बनाउणा गुरबाज ने, छोटे छोटे खेतां च चलाउणा गुरबाज ने। बाबा जी कविता सुना के, जदों बाबा जी ने कविता सुनाई घर दे होर मैंबरां ने भी सुनी ते बड़े खुश होए। बाबा जी तो कविता बोल के बाहर नूं तुर पे, पर बरांडे विच बैठी पढ़ रही उसकी भैन जसलीन खेतां दी गल सुन के अपनी कापियां किताबां संभाल के गुरबाज कोल आ गई। उसनूं लग्या शायद गुरबाज ते बाबा जी खेतां नूं जाण लगे, पर बाबा जी तो इकल्ले ही जा चुके सी। बाज अपनी खेड़ च मस्त सी। उसकी भैन ने भी सोचा मैं भी कोई कविता बोलना। उसके कोल आके बोली, बाज वीरिया मैं भी हुण खेडना तेरे नाल, सवेरे सवेरे उठ के मैं कढ ले सारे सवाल। गुरबाज ने उस वल बिना देखिया क्या, चल फिर तू खेत बना। खेत तो बनाने तो रह ही गए, बापू जी ने याद करवाया ता याद आया। जसलीन छोटे छोटे खेत बनाने लग पी। मिट्टी नाल उहदी फ्रॉक लिबड़ रही सी पर उसनूं कोई परवाह ही नहीं। गुरबाज ने भी अपना मूंह सिर मिट्टी नाल लबेड़िया पिया सी। काले रंग दी उन्हां दे घर रखी हुई एक कुत्ती, वड्डी सारी कुत्ती स्टैपी, जो पहला जसलीन कोल बैठी सी ਉਹ ਵੀ ਕੋਲ ਆ ਕੇ ਘੁਰ ਘੁਰ ਕਰਨ ਲੱਗ ਪਈ। ਆ ਜਾ ਆ ਜਾ ਆ ਜਾ, ਤੂੰ ਵੀ ਪਿੱਛੇ ਨਾ ਰਹੀਂ, ਮੈਨੂੰ ਨਹੀਂ ਸਮਝ ਆਉਂਦੀ ਤੇਰੀ ਆਹ ਘੁਰ ਘੁਰ ਵਾਲੀ ਕਵਿਤਾ, ਸਟੈਪੀ ਨੂੰ ਵੇਖ ਕੇ ਗੁਰਬਾਜ ਬੋਲਿਆ। ਸਟੈਪੀ ਪਿਆਰ ਨਾਲ ਉਹਦਾ ਮੂੰਹ ਚੁੰਮਣ ਲੱਗ ਪਈ। ਸਟੈਪੀ ਦੇ ਤਿੰਨ ਛੋਟੇ ਛੋਟੇ ਕਤੂਰੇ ਸੀ ਜੋ ਪਰੇ ਨਾ ਨਿੱਘੀ ਨਿੱਘੀ ਧੁੱਪ 'ਚ ਇੱਕ ਦੂਜੇ ਦੇ ਪਿੱਛੇ ਦੌੜਦੇ ਹੋਏ ਖੇਡ ਰਹੇ ਸੀ। ਅੱਜ ਹਰ ਕਿਸੇ ਨੂੰ ਕਵਿਤਾ ਬੋਲਣ ਦਾ ਚਾਅ ਸੀ। ਆਪਣੇ ਕੰਮਾਂ ਤੋਂ ਵਿਹਲੀ ਹੋ ਕੇ ਉਹਨਾਂ ਦੀ ਮੰਮੀ ਵੀ ਉਹਨਾਂ ਕੋਲ ਆ ਗਈ ਅਤੇ ਕਵਿਤਾ ਵਿੱਚ ਹੀ ਥੋੜ੍ਹੀ ਚੇਤਾਵਨੀ ਦਿੰਦੀ ਬੋਲੀ, ਅੱਜ ਐਤਵਾਰ ਤੁਸੀਂ ਸਿਰ ਵੀ ਨਹਾਉਣਾ ਹੈ, ਹੋ ਜਾਓ ਤਿਆਰ, ਆਪਾਂ ਨਾਨਕੇ ਵੀ ਜਾਣਾ ਹੈ। ਦੋਨੋਂ ਭੈਣ ਭਰਾ ਆਪਣੇ ਕੰਮ 'ਚ ਮਸਤ ਰਹੇ। ਜਸਲੀਨ ਨੇ ਦੋ ਛੋਟੇ ਛੋਟੇ ਖੇਤ ਬਣਾ ਕੇ ਉਹਨਾਂ ਵਿੱਚ ਵੱਟਾਂ ਵੀ ਬਣਾ ਦਿੱਤੀਆਂ ਸੀ। ਗੁਰਬਾਜ ਨੇ ਵੀ ਆਪਣਾ ਟਰੈਕਟਰ ਬਣਾ ਕੇ ਉੱਥੇ ਧੁੱਪ 'ਚ ਸੁੱਕਦੇ ਰੱਖਦਿਆਂ ਕਿਹਾ, ਸੁੱਕਣ 'ਤੇ ਕਰੂੰ ਇਹਨੂੰ ਨੀਲਾ ਰੰਗ, ਮੈਂ ਮਾਮਾ ਜੀ ਤੋਂ ਸਿੱਖ ਕੇ ਆਊਂਗਾ ਢੰਗ ਮੈਂ। ਗੁਰਬਾਜ ਦਾ ਸਿਰ ਨਹਾਉਣ 'ਤੇ ਕਦੀ ਵੀ ਜੀ ਨਹੀਂ ਕਰਦਾ ਸੀ, ਉਹ ਸਾਬਣ ਵਾਲਾ ਪਾਣੀ ਨਾ ਅੱਖਾਂ 'ਚ ਪਾਉਣ ਤੋਂ ਡਰਦਾ ਸੀ, ਪਰ ਫਿਰ ਵੀ ਉਹ ਨਹਾ ਧੋ ਕੇ ਨਾਨਕੇ ਜਾਣ ਲਈ ਤਿਆਰ ਹੋ ਹੀ ਗਿਆ। ਦੁਪਹਿਰੇ ਉਹ ਦੋਵੇਂ ਭੈਣ ਭਰਾ ਆਪਣੇ ਮੰਮੀ ਪਾਪਾ ਨਾਲ ਕਾਰ 'ਚ ਸਵਾਰ ਹੋ ਕੇ ਆਪਣੇ ਨਾਨਕੇ ਚਲੇ ਗਏ। ਗੁਰਬਾਜ ਦਾ ਧਿਆਨ ਉੱਥੇ ਵੀ ਆਪਣੀ ਮਿੱਟੀ ਦੇ ਟਰੈਕਟਰ 'ਚ ਹੀ ਰਿਹਾ, ਜੋ ਆਪਣੇ ਘਰ ਧੁੱਪ 'ਚ ਸੁੱਕੜਾ ਪਾ ਕੇ ਗਿਆ ਸੀ ਨਾ, ਉੱਧਰ ਹੀ ਧਿਆਨ ਰਿਹਾ ਉਹਦਾ। ਹੌਲੀ ਹੌਲੀ ਧੁੱਪ ਖਿਸਕ ਗਈ, ਬੱਦਲ ਛਾ ਗਏ। ਜਦ ਮੀਂਹ ਵਾਲਾ ਮੌਸਮ ਬਣ ਗਿਆ ਤਾਂ ਗੁਰਬਾਜ ਨੂੰ ਤਾਂ ਚਿੰਤਾ ਹੋ ਗਈ ਕਿਤੇ ਉਸਦਾ ਟਰੈਕਟਰ ਭਿੱਜ ਕੇ ਟੁੱਟ ਹੀ ਨਾ ਜਾਵੇ। ਪਰਿਵਾਰ ਦਾ ਉੱਥੇ ਕਾਫੀ ਸਮਾਂ ਲੱਗ ਗਿਆ। ਸ਼ਾਮ ਤੋਂ ਬਾਅਦ ਹਨੇਰਾ ਹੋਣਾ ਸ਼ੁਰੂ ਹੋ ਗਿਆ ਸੀ।
ਗੁਰਬਾਜ ਛੇਤੀ ਛੇਤੀ ਆਪਣੇ ਘਰ ਮੁੜਨਾ ਚਾਹੁੰਦਾ ਸੀ। ਜਦ ਹਨੇਰਾ ਹੋਇਆ ਉਹ ਵਾਪਸੀ ਲਈ ਕਾਰ 'ਚ ਸਵਾਰ ਹੋਏ ਤਾਂ ਮੋਟੀਆਂ ਮੋਟੀਆਂ ਕਣੀਆਂ ਆ ਗਈਆਂ। ਗੁਰਬਾਜ ਨੇ ਖੜਦੁੰਬ ਮਚਾਉਣਾ ਸ਼ੁਰੂ ਕਰਤਾ, ਹਾਏ ਮੇਰਾ ਟਰੈਕਟਰ ਭਿੱਜੂ, ਹਾਏ ਮੇਰਾ ਟਰੈਕਟਰ ਭਿੱਜੂ। ਕਾਰ ਪਹਿਲਾਂ ਹੀ ਤੇਜ਼ ਚੱਲ ਰਹੀ ਸੀ ਪਰ ਗੁਰਬਾਜ ਆਪਣੇ ਪਾਪਾ ਨੂੰ ਹੋਰ ਤੇਜ਼ ਚਲਾਉਣ ਨੂੰ ਬਾਰ ਬਾਰ ਕਹਿ ਰਿਹਾ ਸੀ, ਪਾਪਾ ਛੇਤੀ ਛੇਤੀ ਕਾਰ ਚਲਾਓ, ਮੇਰਾ ਟਰੈਕਟਰ ਭਿੱਜਣੋਂ ਬਚਾਓ, ਕਿਸੇ ਨੇ ਵੀ ਨਹੀਂ ਉਹ ਚੱਕਣਾ ਹੋਣਾ, ਉਹ ਤਾਂ ਅਜੇ ਵੀ ਅਜੇ ਨਾ ਸੁੱਕਿਆ ਹੋਣਾ, ਉਹ ਵੀ ਅਜੇ ਨਾ ਸੁੱਕਿਆ ਹੋਣਾ ਪਾਪਾ। ਉਸਦੀ ਮੰਮੀ ਪਾਪਾ ਉਸਦੀ ਗੱਲਾਂ 'ਤੇ ਹੱਸਦੇ ਰਹੇ। ਅੱਧੇ ਘੰਟੇ 'ਚ ਉਹ ਘਰ ਪੁੱਜ ਗਈ। ਸਭ ਨੂੰ ਇਹੀ ਉਮੀਦ ਸੀ ਕਿ ਹੁਣ ਤੱਕ ਤਾਂ ਗੁਰਬਾਜ ਦਾ ਟਰੈਕਟਰ ਬਸ ਭਿੱਜ ਭਿੱਜ ਕੇ ਦੁਬਾਰਾ ਮਿੱਟੀ ਬਣ ਗਿਆ ਹੋਣਾ। ਗੁਰਬਾਜ ਤਾਂ ਰੋਣ ਹੱਕ ਹੋਇਆ ਪਿਆ ਸੀ। ਕਾਰ 'ਚੋਂ ਨਿਕਲਦੇ ਹੀ ਉਹਨੇ ਵਰਦੀਆਂ ਕਣੀਆਂ ਦੀ ਪਰਵਾਹ ਕੀਤੇ ਬਗੈਰ ਉਸ ਥਾਂ ਵੱਲ ਦੌੜਿਆ ਜਿੱਥੇ ਸਵੇਰੇ ਬੈਠਾ ਉਹ ਟਰੈਕਟਰ ਬਣਾ ਰਿਹਾ ਸੀ। ਉੱਥੇ ਪੁੱਜ ਕੇ ਉਸਨੇ ਕੀ ਦੇਖਿਆ ਕਿ ਵਰਦੇ ਮੀਂਹ 'ਚ ਸਟੈਪੀ ਉੱਥੇ ਬੈਠੀ ਸੀ ਅਤੇ ਉਸਦੇ ਤਿੰਨੇ ਕਤੂਰੇ ਬਰਾਂਡੇ 'ਚ ਸੰਗੜੇ ਬੈਠੇ ਸੀ। ਸਟੈਪੀ ਠੰਡ ਨਾਲ ਕੰਬ ਰਹੀ ਸੀ। ਗੁਰਬਾਜ ਨੂੰ ਦੇਖਦਿਆਂ ਜਦ ਉਹ ਘੁਰ ਘੁਰ ਕਰਦੀ ਉੱਠੀ ਤਾਂ ਉਸਦੀ ਮੋਟੀ ਲਟਕਦੀ ਖੱਲ ਅਤੇ ਵਾਲਾਂ ਹੇਠ ਬਿਲਕੁਲ ਸੁੱਕਾ ਮਿੱਟੀ ਦਾ ਟਰੈਕਟਰ ਨਜ਼ਰੀ ਪਿਆ। ਸਟੈਪੀ ਨੇ ਟਰੈਕਟਰ ਨੂੰ ਨਾ ਆਲੇ ਦੁਆਲੋਂ ਵੱਲ ਕੇ ਗਿੱਲਾ ਹੋਣ ਅਤੇ ਟੁੱਟਣ ਤੋਂ ਬਚਾ ਲਿਆ ਸੀ। ਗੁਰਬਾਜ ਨੇ ਟਰੈਕਟਰ ਝੱਟ ਦੇਣੇ ਚੁੱਕ ਲਿਆ ਅਤੇ ਆਪਣੇ ਕੋਟ ਦੇ ਅੰਦਰ ਲੁਕੋ ਲਿਆ। ਉਹ ਸਟੈਪੀ ਦੀ ਪਿੱਠ ਵੀ ਥਾਪੜਦਾ ਹੋਇਆ ਉਸ ਨੂੰ ਵੀ ਬਰਾਂਡੇ 'ਚ ਲੈ ਆਇਆ ਅਤੇ ਨਾਲ ਦੀ ਨਾਲ ਇੱਕ ਗੀਤ ਘੜਨ ਲੱਗ ਪਿਆ, ਸਟੈਪੀ ਸਾਡੀ ਬੜੀ ਪਿਆਰੀ, ਸਟੈਪੀ ਸਾਡੀ ਬੜੀ ਪਿਆਰੀ, ਬੜੀ ਪਿਆਰੀ, ਬੜੀ ਪਿਆਰੀ। ਸੋ ਇਹ ਸੀ ਕਹਾਣੀ ਮਿੱਟੀ ਦਾ ਟਰੈਕਟਰ। ਅਤੇ ਦੱਸਣਾ ਕਿੱਦਾਂ ਦੀ ਲੱਗੀ? ਅਤੇ ਮਿੱਟੀ ਦੇ ਨਾਲ ਖੇਡਣ ਦਾ ਜੀ ਕਰ ਆਇਆ ਨਾ? ਆਏ ਬੱਚੋ, ਮੈਨੂੰ ਦੱਸਣਾ ਕਹਾਣੀ ਕਿੰਨਾ ਕੁ ਮਜ਼ਾ ਆਇਆ, ਕਿੱਦਾਂ ਦੀ ਲੱਗੀ। ਬਾਏ।